पहले तो सबनों सत श्रीकाल। सत श्रीकाल पाजी, ते मेरा नाम है शेफ हरमन माकिन। ते मेरी मैं दुबई तो हाँ बेसिकली, बट मैं चंडीगढ़ रह रहा 8 साल तो। ते मैं शेफ हैगा अंडर संजीव कपूर। ते अगर मैं अपने अपना पास तो शुरू करा ए गल, आई वॉज बॉर्न ब्रॉट अप इन अबू धाबी एंड माई स्कूलिंग वॉज डन फ्रॉम अबू धाबी इंडियन स्कूल एंड आई स्टेड आउट देयर फॉर अराउंड 28 ईयर्स एंड देन आई केम डाउन टू इंडिया फॉर माई दस एंड आई डिड माई होटल मैनेजमेंट फ्रॉम अमेरिकन यूनिवर्सिटी ऑफ दुबई एंड आफ्टर कम्प्लीटिंग दैट आई केम डाउन टू दिल्ली टू इंडिया एंड देन आई स्टार्टेड माई एवरी थिंग आउट हियर ऑल माई वर्क। So how did you get interested for becoming a chef? Like, did you go to a culinary school or something? Yes, I did that also. The main thing is that Sanjeev Kapoor and my dad were best friends in Dubai when he used to travel for the functions and everything. And then my dad told him that my son is good in cooking and he's interested in that. So that's why he just told that, why don't you send your son down to India and let him study a little bit about the spices everywhere. And then I'll take him in on my board. ਸੋ ਜਦ ਤੁਸੀਂ ਛੋਟੇ ਸੀਗੇ ਤੇ ਕਰਲੇ ਵੜਨ ਦਿੰਦੇ ਸੀ ਕਿਚਨ ਚ? ਹਾਂ, ਮੈਂ ਕਿਚਨ ਚ ਵੜਿਆ ਸੀ ਜਦ ਮੈਂ 8 ਸਾਲ ਦਾ ਸੀ। ਓਹੋ, ਬਿਕੋਜ਼ ਮਾਈ ਡੈਡ ਵਾਸ ਅ ਵੈਰੀ ਗੁੱਡ ਕੁੱਕ, ਹੀ ਯੂਜ਼ ਟੂ ਕੁੱਕ ਔਨ ਥਰਸਡੇ ਫ੍ਰਾਈਡੇਸ ਆਊਟ ਦੇ ਜਦ ਛੁੱਟੀ ਹੁੰਦੀ ਸੀ ਉਥੇ। ਤੇ ਫਿਰ ਉਹਨਾਂ ਨੂੰ ਦੇਖਦਾ ਸੀ ਮੈਂ ਜਦ ਉਹ ਬਾਰਬੀਕਿਊ ਕਰਦੇ ਸੀ ਜਾਂ ਬਿਰਿਆਨੀ ਬਣਾਉਂਦੇ ਸੀ, ਤੇ ਉੱਥੋਂ ਇੰਟਰਸਟ ਮੈਨੂੰ ਆਇਆ। ਦੈਨ ਮਾਈ ਡੈਡ ਵਾਸ ਵੈਰੀ ਹੈਪੀ, ਕਹਿੰਦੇ ਚਲੋ ਐਟਲੀਸਟ ਸਰਦਾਰ ਦਾ ਮੁੰਡਾ ਕਿੱਥੇ ਤੇ ਗਿਆ। ਸਹੀ ਗੱਲ ਹੈ। So tode parents da ki background da? My mom is from army family te mere dad apna hai gene basically te o rawalpindi ton hai te o partition de baad fir itthe aa gaye te papa da pura ambala hai ga base te mummy da hun chandigarh sara base ho gaya pura te mere sare jehde dadke hai gene o ambala hai gene te nanke sare chandigarh ne। So fir tode mom dad professions ki karde ne? मेरे डैड अपना गवर्नमेंट जॉब विच सी अबू धाबी, पहले वो गए सी उत्थे, फिर उसके बाद मम्मा दे नाल विआह होने बाद फिर मम्मी उत्थे आई, तो मम्मी फिर टीचर सी अबू धाबी इंडियन स्कूल विच ही। तो थोड़े टाइम तो मेरे डैड ट्रस्टी भी सी उत्थे अपना स्कूल विच ही उस टाइम ते, एंड द लाइफ वॉज वेरी गुड एंड स्टिल आई एम मिसिंग दोज डेज यार। मतलब वो अपनी अलग जिंदगी सी, घूमना फिरना सबनों मिलना, तो सब तो बेस्ट होंगे कि सारी नैशनैलिटीज़ नू मिलना, क्योंकि अगर असी इत्थे बैठे हैं असी कोई होर नैशनैलिटी नू कुछ भी कह देंगे, बट उत्थे जब बैठे होंगे ना इन्ना वधिया लगता उत्थे बैठ के एंड यू लव। एंड द सेकेंड पार्ट इज दैट तुहानू हर एक चीज़ की नॉलेज मिलती है, तो पता चलता है कि किस दे कंट्रीज की चलता है, तो वो एक चीज़ मैटर करती, वो वधिया लगता है। फिर आई थिंक सब तो वधिया वाइब बनती है अब्रॉड जब तुसी पाकिस्तानियों नू मिलते हो। वो तो बहुत वधिया होंदी है भाजी, क्योंकि मेन की है ना कि साडा बैकग्राउंड ही वही है। अगर रावलपिंडी तो है सानू होर वधिया लगता उन्हां नाल बैठ के, है ना, चिल करन दा, घूमन फिरन दा। हुण ओ मतलब उत्थे भी चलो पंजाब हैगा मिनी पाकिस्तान च, उत्थे भी सारे हैगे ने, मोस्टली सारे अफगानिस्तान या लाहौर में आए गए हैं उत्थे। तो यह तो नहीं है कि मेरी पूरी साड़ी पूरी फैमिली इतने आ गई, साड़ी पार्ट फैमिली उत्थे भी हैगी है, वही है। बट उन्होंने नाल बैठ के यह होंगे ना भाजी दैट उन्होंने नाल पंजाबी विच गल करो ना जी, वो होंगी है वो, दैट इज़ वेरी गुड। इस तरह लगता है कि भैन चौथ असी कभी दूर हो ही नहीं दूजे तो, असी हले भी पास ने, वो एक अच्छा रिलेशन है उन्होंने नाल। तो तुसी काम किदे नाल करदे हो एज अ शेफ? हले भाजी मैं फ्रीलांसर है, ठीक है। तो हूँ जिस तरह शूट्स वगैरह होंगे ने, लाइक संजीव सर का फूड फूड चैनल है, उसके उत्ते पहले सर का वो आया सी रेडी स्टेडी कुक, वो मैं किया अपना 2-3 एपीसोड्स उसके अंदर। फिर उसके बाद इन्हों का मास्टर शेफ आया सी इंडिया द सीनियर एंड जूनियर, उस बैकहैंड बैकहैंड की टीम सी मैं, मतलब सारे कंटेस्टेंट्स न देखना, सारे उन्होंने करना। फिर उसके बाद अपना मलिका शरावत का बैचलर रेड इंडिया आया सी, उसके अंदर मैं कंटेस्टेंट भी सी नाल शेफ भी सी उन्होंने। दैन दैट लाइक that only we do the shoots and latest also mai kita hai hale, but that is under right now, te o 1-1.5 mahine ch apna us da matlab teaser us da aa jana is mahine, te apna march ya april vich o on air aa jayega। acha te oda na ki hai teaser? o hale discuss nahi kar sakte। acha theek hai, but stay tuned। te sanjeev sir naal kaam karna kidda da environment hai ga? paaji sanjeev sir eh hai ke na ke na hai ga unna da vadda, but
ਉਹ ਬਹੁਤ ਡਾਊਨ ਟੂ ਅਰਥ ਪਰਸਨ ਨੇ ਬਿਕੋਜ਼ ਆਪਾਂ ਬਚਪਨ ਤੋਂ ਉਹਨਾਂ ਨੂੰ ਹੀ ਦੇਖਿਆ ਟੀਵੀ ਤੇ ਹਾਂ ਉਹ ਖਾਣਾ ਖਜ਼ਾਨਾ ਦੇ ਟਾਈਮ ਤੋਂ ਦੇਖਿਆ ਹੋਏਗਾ ਹਾਂ ਮਤਲਬ ਉਹਨਾਂ ਦਾ ਇਹ ਹੈਗਾ ਦੈਟ ਹੀ ਇਜ਼ ਅ ਵੈਰੀ ਡਾਊਨ ਟੂ ਅਰਥ ਪਰਸਨ ਤੇ ਆਪਣਾ ਅਗਰ ਤੁਸੀਂ ਬੈਠੇ ਹੋ ਤੇ ਤੁਹਾਡੇ ਨਾਲ ਆ ਕੇ ਉਹਨਾਂ ਨੇ ਬੈਠ ਜਾਣਾ ਇੱਕ ਦੋਸਤ ਨਾਲ ਤਰੀਕੇ ਨਾਲ ਗੱਲ ਕਰਨੀ ਉਹਨਾਂ ਨੇ ਮਤਲਬ ਉਹ ਕਦੀ ਪ੍ਰੋਫੈਸ਼ਨਲ ਗੱਲ ਨਹੀਂ ਕਰਦੇ ਜਦ ਮਜ਼ਾਕ ਮਸਤੀ ਤਾਂ ਮਜ਼ਾਕ ਮਸਤੀ ਹੈ ਜਦ ਪ੍ਰੋਫੈਸ਼ਨ ਹੈ ਪ੍ਰੋਫੈਸ਼ਨ ਹੈ ਮਤਲਬ ਇਹ ਨਹੀਂ ਹੈ ਕਿ ਮਤਲਬ ਕੁਛ ਬੁਰਾ ਕਹਿ ਦਿੱਤਾ ਹੈ ਕੁਛ ਵੀ ਬੈਠ ਕੇ ਸਮਝਾ ਦੇਣਾ ਉਹ ਪੂਰਾ ਕਿ ਕਿਸ ਤਰ੍ਹਾਂ ਕਰਨਾ ਕੀ ਕਰਨਾ ਕਦੀ ਕਦੀ ਤਾਂ ਉਹ ਸਾਨੂੰ ਵੀ ਪੁੱਛ ਦਿੰਦੇ ਕਿ ਕਿਸ ਤਰ੍ਹਾਂ ਕਰਨਾ ਚਾਹੀਦਾ ਕਿਉਂਕਿ ਦਿਸ ਇਜ਼ ਦ ਵੇ ਵੇ ਵੀ ਕੈਨ ਐਕਸਚੇਂਜ ਆ ਥਿੰਗਸ ਉਹੀ ਹੁੰਦਾ ਭਾਅ ਜੀ ਉਹੀ ਕਰਦੇ ਮਤਲਬ ਸੰਜੀਵ ਸਰ ਦਾ ਇਹ ਹੈਗਾ ਨਾ ਜਿਸ ਤਰ੍ਹਾਂ ਸੰਜੀਵ ਸਰ ਦਾ ਖਾਣਾ ਖਜ਼ਾਨਾ ਸ਼ੁਰੂ ਹੋਇਆ ਜਦ ਆਪਣਾ ਉਹਨਾਂ ਦਾ ਸਾਰਾ ਕਰ ਰਿਹਾ ਸੀ ਨਾ ਆਪਣਾ ਕੀ ਕਹਿੰਦੇ ਨੇ ਜਦ ਉਹ ਲਾਸਟ ਵਿੱਚ ਕਹਿੰਦੇ ਨੇ ਕਿ ਕੋਈ ਵੀ ਸਾਨੂੰ ਡਿਸ਼ ਭੇਜੋ ਜੋ ਵੀ ਵਧੀਆ ਲੱਗੇਗੀ ਦੈਨ ਵੀਲ ਪੁੱਟ ਔਨ ਏਅਰ ਐਂਡ ਐਵਰੀਥਿੰਗ ਮਤਲਬ ਸਰ ਹਲੇ ਵੀ ਉਹੀ ਚੀਜ਼ ਕਰਦੇ ਨੇ ਉਹ ਨੋਮੀਨੇਸ਼ਨ ਰਾਊਂਡਸ ਉੜ ਗਏ ਸੀਗੇ ਉਹੀ ਹੈ ਕਿਉਂਕਿ ਮੇਨ ਕੀ ਹੈ ਨਾ ਕਿ ਇੰਡੀਆ ਵਿੱਚ ਹੁਣ ਜਿਸ ਤਰ੍ਹਾਂ ਦਾਲ ਮੱਖਣੀ ਹੈ ਉਹ ਇੱਕ ਤਰੀਕੇ ਨਾਲ ਨਹੀਂ ਬਣਦੀ ਉਹ ਬਹੁਤ ਤਰੀਕੇ ਨਾਲ ਬਣਦੀ ਹੈ ਹੁਣ ਜਿਸ ਤਰ੍ਹਾਂ ਪੰਜਾਬ ਦਾ ਆਪਣਾ ਟੇਸਟ ਹੈਗਾ ਹੈ ਹਿਮਾਚਲ ਦਾ ਆਪਣਾ ਟੇਸਟ ਹੈਗਾ ਹੈ ਮੁੰਬਈ ਦਾ ਆਪਣਾ ਟੇਸਟ ਹੈਗਾ ਮਹਾਰਾਸ਼ਟਰਾ ਦਾ ਠੀਕ ਹੈ ਨਾ ਗੋਵਾ ਦਾ ਆਪਣਾ ਟੇਸਟ ਹੈ ਸਭ ਦੇ ਇੱਕ ਆਪਣੇ ਆਪਣੇ ਹੁੰਦੇ ਨੇ ਟੇਸਟ ਅਤੇ ਉਹ ਉਸ ਹਿਸਾਬ ਨਾਲ ਚੱਲਦੇ ਨੇ ਹੁਣ ਅਸੀਂ ਫੋਰ ਐਗਜ਼ਾਮਪਲ ਦਾਲ ਬੁਖਾਰਾ ਬਣਾਉਂਦੇ ਹੈ ਤਾਂ ਦਾਲ ਮੱਖਣੀ ਹੋ ਵੀ ਬਟ ਬਣਾਉਂਦੇ ਪਾਸ ਕਰ ਲਓ ਹਾਂ ਦਾਲ ਮੱਖਣੀ ਜਿਹੜੀ ਹੈਗੀ ਹੈ ਤਾਂ ਦਾਲ ਬੁਖਾਰਾ ਹੈ ਤਾਂ ਇੱਕ ਨੇਮ ਚੀਜ਼ ਸੇਮ ਹੈ ਬਣਾਉਣ ਦਾ ਤਰੀਕਾ ਅਲੱਗ ਹੈ ਹੁਣ ਲੋਕ ਇਸ ਤਰ੍ਹਾਂ ਦੇ ਨਾਂ ਰੱਖਦੇ ਨੇ ਕਿ ਬੋਲਣ ਨੂੰ ਵੀ ਲੜਖੜਾਉਂਦਾ ਬੰਦਾ ਕਿ ਕਿਸ ਤਰ੍ਹਾਂ ਬੋਲੇ ਆਈ ਸਵੇਅਰ ਹੈ ਬਸ ਉਹ ਦ ਮੇਨ ਥਿੰਗ ਇਜ਼ ਹੀ ਇਜ਼ ਅ ਵੈਰੀ ਗੁੱਡ ਪਰਸਨ ਐਂਡ ਹੀ ਇਜ਼ ਅ ਵੈਰੀ ਡਾਊਨ ਟੂ ਅਰਥ ਪਰਸਨ ਮਤਲਬ ਉਹ ਹੈਗੇ ਨੇ ਕਿ ਉਹ ਕਹਿੰਦੇ ਨੇ ਕਿ ਜ਼ਿੰਦਗੀ ਜੀਓ ਅਤੇ ਚੱਲਦੇ ਰਹੋ ਜ਼ਿੰਦਗੀ 'ਚ ਨਾ ਰਾਈਟ ਦੇਖੋ ਨਾ ਲੈਫਟ ਦੇਖੋ ਸਿੱਧਾ ਚੱਲਦੇ ਰਹੋ ਜਿੱਥੇ ਸਾਡਾ ਮਨ ਕਰਦਾ ਉਹ ਬਸ ਇਹੀ ਚੀਜ਼ ਕਹਿੰਦੇ ਨੇ ਅਤੇ ਬਸ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਨੇ ਇੱਕ ਨਾ ਅਸੀਂ ਰੀਸੈਂਟਲੀ ਪੋਡਕਾਸਟ ਕੀਤਾ ਸੀ ਗੋਆ 'ਚ ਮੇਰੇ ਬੜੇ ਕਲੋਜ਼ ਨੇ ਮੇਰੇ ਭਰਾ ਨੇ ਉਹਨਾਂ ਦਾ ਨਾਂ ਹੈਗਾ ਸ਼ੈਫ ਨਾਨਕ ਸਿੰਘ ਆਈ ਥਿੰਕ ਦ ਵਨ ਆਈ ਵਾਸ ਟੈਲਿੰਗ ਯੂ ਅਬਾਊਟ ਤੁਸੀਂ ਕਿਹਾ ਸੀ ਮੈਂ ਦੇਖਿਆ ਉਹਨਾਂ ਦਾ ਤੇ ਉਹਨਾਂ ਦੇ ਨਾਲ ਵੀ ਆਪਾਂ ਇਹ ਡਿਸਕਸ ਕਰ ਰਹੇ ਸੀਗੇ ਕਿ ਹੁੰਦਾ ਕੀ ਹੈ ਨਾ ਕਿ ਅੱਜ ਕੱਲ੍ਹ ਖਾਣਾ ਇੰਨਾ ਜ਼ਿਆਦਾ ਡਾਈਵਰਸਿਫਾਈ ਹੋ ਗਿਆ ਕਿ ਲੋਕ ਨਾ ਖਾਣੇ ਦੇ ਵੱਖਰੇ ਵੱਖਰੇ ਨਾਂ ਰੱਖਣੇ ਸ਼ੁਰੂ ਕਰਤੇ ਲੋਕਾਂ ਨੇ ਜਿਵੇਂ ਮੈਂ ਨਾਂ ਨਹੀਂ ਲਵਾਂਗਾ ਬਟ ਦਿੱਲੀ ਅਤੇ ਚੰਡੀਗੜ੍ਹ ਇੰਨੇ ਸਾਰੇ ਰੈਸਟੋਰੈਂਟਸ ਨੇ ਜੇ ਤੁਸੀਂ ਉੱਥੇ ਜਾਓ ਅਤੇ ਹੈਗਾ ਤਾਂ ਉਹ ਦਾਲ ਮੱਖਣੀ ਅਤੇ ਬਟਰ ਨਾਨ ਹੀ ਹੈ ਪਰ ਉਹਦਾ ਨਾਂ ਇੰਨਾ ਫੈਂਸੀ ਜਿਹਾ ਰੱਖਿਆ ਮਤਲਬ ਉਹਦਾ ਕਲੀਨਰੀ ਇੰਡਸਟਰੀ 'ਚ ਕੋਈ ਪੁਆਇੰਟ ਹੁੰਦਾ ਵਾ ਜਾਂ ਨਹੀਂ ਦੇਖੋ ਭਾਅ ਜੀ ਮੇਨ ਕੀ ਹੈ ਨਾ ਹੁਣ ਅਗਰ ਤੁਸੀਂ ਅਗਰ US ਜਾਂਦੇ ਹੋ ਲੰਡਨ ਜਾਂਦੇ ਹੋ ਉੱਥੇ ਬਟਰ ਚਿਕਨ ਨੂੰ ਬਟਰ ਚਿਕਨ ਬਹੁਤ ਘੱਟ ਬੋਲਦੇ ਨੇ ਲੋਕ ਠੀਕ ਹੈ ਨਾ ਉਹਦੇ ਸੇ ਪਤਾ ਨਹੀਂ ਕੀ ਨਾਂ ਸੀ ਮੈਂ ਭੁੱਲ ਗਿਆ ਮੈਂ ਤੁਹਾਨੂੰ ਰੀਕੋਲ ਆਏਗਾ ਤਾਂ ਮੈਂ ਦੱਸਾਂਗਾ ਮਤਲਬ ਇੱਕ ਹੁੰਦਾ ਹੈ ਕਿ ਚਲੋ ਹੁਣ ਗਾਰਲਿਕ ਨਾਨ ਹੋ ਗਿਆ ਇੱਕ ਤਾਂ ਨਾਨ ਤਾਂ ਸਮਝ ਨਹੀਂ ਆਉਂਦੇ ਗਾਰਲਿਕ ਨਾਨ ਬਟਰ ਨਾਨ ਪਲੇਨ ਨਾਨ ਲੱਛਾ ਨਾਨ ਪਤਾ ਨਹੀਂ ਹੈ ਤਾਂ ਇੱਕ ਚੀਜ਼ ਹੀ ਹੈ ਡਿਜ਼ਾਈਨ ਕਰਕੇ ਉਹਨਾਂ ਨੇ ਪੇਸ਼ ਕੀਤਾ ਮੇਨ ਕੀ ਹੁੰਦਾ ਨਾ ਸਾਡਾ ਜਿਹੜਾ ਫੂਡ ਇੰਡਸਟਰੀ ਹੈ ਉਹ ਖਾਣ ਪੀਣ ਦਾ ਕੱਟ ਹੈਗਾ ਅਤੇ ਆਪਣਾ ਉਹ ਕੀ ਕਹਿੰਦੇ ਨੇ ਇਹਨੂੰ ਡਿਜ਼ਾਈਨ ਕਰਨ ਦਾ ਜ਼ਿਆਦਾ ਹੈਗਾ ਇਟਸ ਐਨ ਆਰਟ ਐਕਚੁਲੀ ਅਤੇ ਹਰ ਕੋਈ ਸੋਚਦਾ ਹੈ ਕਿ ਮੈਂ ਕਿਸੇ ਅਲੱਗ ਤਰੀਕੇ ਨਾਲ ਪ੍ਰਜੈਂਟ ਕਰਾਂ ਠੀਕ ਹੈ ਨਾ ਗਾਰਨਿਸ਼ ਉਹਨੂੰ ਕਰਕੇ ਦੇਵਾਂ ਸਾਰਾ ਕੁਛ ਕਰਕੇ ਦੇਵਾਂ ਉਹ ਇੱਕ ਚੀਜ਼ ਆ ਜਾਂਦੀ ਹੈ ਵਿੱਚ ਹੈ ਤਾਂ ਸਾਰਾ ਕੁਛ ਇੱਕ ਹੀ ਹੈ ਨਾ ਅਲੱਗ ਅਲੱਗ ਪਾ ਦਿੰਦੇ ਨੇ ਹੁਣ ਭੈਣ ਉਬਲੀ ਵੀ ਸਬਜ਼ੀਆਂ ਖਾ ਰਹੇ ਭੈਣ ਸੋਟੇ ਵੈਜੀਟੇਬਲਸ ਯੂ ਨੋ ਟੋਸਟ ਇਨ ਦਿਸ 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 ਹੈ ਤਾਂ ਉਹੀ ਚੀਜ਼ ਹੈ ਸਾਡੇ ਨਾਲ ਹੋਇਆ ਸੀ ਆਪਾਂ ਗਏ ਸੀ ਦਿੱਲੀ ਅਰਾਊਂਡ 2020 ਲੋਕਡਾਊਨ ਸ਼ੁਰੂ ਹੋਣ ਤੋਂ ਥੋੜ੍ਹਾ ਜਿਹਾ ਪਹਿਲਾਂ ਅਤੇ ਉੱਥੇ ਨਾ ਆਪਾਂ ਇੱਕ ਰੈਸਟੋਰੈਂਟ 'ਚ ਗਏ ਮੇਰਾ ਇਹ ਫਰੈਂਡ ਲੈ ਗਿਆ ਮੈਨੂੰ ਉੱਥੇ ਕਹਿੰਦਾ ਵੀਰੇ ਇੱਥੇ ਦਾ ਪੰਜਾਬੀ ਖਾਣਾ ਬੜਾ ਵਧੀਆ ਯਾਰ ਆਪਾਂ ਮੈਨਿਊ ਪੜਿਆ ਉਹਦੇ 'ਚ ਲਿਖਿਆ ਸੀ ਹੈਂਡ ਹਾਰਵੈਸਟਡ ਆਈ ਥਿੰਕ ਹਾਂ ਆਈ ਡੂ ਰਿਮੈਂਬਰ ਹੈਂਡ ਹਾਰਵੈਸਟਡ ਇੰਡੀਅਨ ਬੀਨਸ ਫਰਾਈਡ ਓਵਰ ਅ ਲੋ ਫਲੇਮ and topped with a garnish of coriander and cooked with a distilled water along with salt pepper and a rim of mint mm-hmm. and served along with some sticky rice ਅਤੇ ਆਪਾਂ ਕਿਹਾ ਮੈਂ ਕਿਹਾ ਯਾਰ ਆਹ ਬੜਾ ਵਧੀਆ ਲੱਗ ਰਿਹਾ ਫੈਂਸੀ ਜਿਹਾ ਨਾ ਆਪਾਂ ਔਡਰ ਕੀਤਾ ਸਾਰੇ ਲੋਕਾਂ ਨੇ ਇੰਨੀ ਗਾਲਾਂ ਕੱਢੀਆਂ ਨਾ ਉਹਨਾਂ ਨੂੰ ਸਹੀ ਚਨੇ ਦੀ ਦਾਲ ਇਹ ਬੜਾ ਵਧੀਆ ਸੀ ਅਤੇ ਇਡਲੀ ਨੂੰ ਕਹਿੰਦੇ ਰਾਈਸ ਕੇਕ ਮੈਂ ਕਿਉਂ ਯਾਰ ਉਹ ਹੈ ਭਾਅ ਜੀ ਕਿਉਂਕਿ ਮੇਨ ਕੀ ਹੈ ਨਾ ਕਿ ਇੱਥੇ ਦੇ ਲੋਕ ਹੁਣ ਫੋਰ ਐਗਜ਼ਾਮਪਲ ਆਪਣਾ ਇਹ ਲੈ ਲਓ ਕੀ ਕਹਿੰਦੇ ਨੇ ਵੜਾ ਲੈ ਲਓ
कोई मेंदू वड़ा कहता है, कोई नॉर्मल वड़ा कहता है, कोई पता नहीं ना सी में एक और भूल गया, मतलब एक चीज का बहुत सारे नाम है लोग अपना करके दे देते हैं। मैंने चंडीगढ़ सुनिया सी थोड़ा सा डिस्क्रिमिनेटरी है बट सरदार कई बार ने पंजाबी कहने कहते काका ओ ले आई तेरा मद्रासियां का डोनर होता वा चलो एक सवाल तो पूछना था, हाउ डिड यू कम इनटू दिस इंडस्ट्री ते कितना टाइम हो गया तुम्हें इतना? इट्स बीन ऑलमोस्ट अगर ऐसे अगर ऑन पेपर देखा जाए तो आई थिंक ऑलमोस्ट 6-7 years, अच्छा। but उसके अलावा almost a decade, closer to a decade. So now the thing is that I was growing up in Bangkok, तो मैंने Bangkok से मैं अपनी 10th clear की थी, तो उसके बाद फिर option ऐसे का कि plus one दे plus two कर लो, लेकिन उदों भी ना वही चल रहा है दिमाग च कि जे मैं 10th करके हाले सोच रहा कि अगे की करना है, तो plus one plus two करके होर मतलब अलग की हो जाएगा, तो उस तो वधिया है कि इंडिया आके कुछ अपना interest दा परस्यू कर लो, तो आपा फिर बड़ा सर्च किया मॉम डैड ने कि इंडिया कोई यूनिवर्सिटी हैगी, तो आप पहले लभ रहे थे प्रोग्रामिंग, फिर आर्ट्स, फिर स्केचिंग, फिर पेंटिंग, तो मेरा बचपन का इंटरेस्ट है फोटोग्राफी। अच्छा, तो फोटोग्राफी का एडवांटेज की होया, मेरी मम्मी ने लभ्या एक इंस्टीट्यूट गोवा च, उहदा नाम सीगा दवान स्कूल गोवा, सो इट वॉज वन ऑफ द ओनली इंस्टीट्यूट्स इन इंडिया अदर दैन विसलिंग वुड्स एंड लाइट एंड लाइफ अकेडमी दैट वॉज एक्चुअली गुड एंड द फैकल्टी लेसन एवरीथिंग वॉज सो परफेक्ट, तो आप फिर उधर लिए अप्लाई किया एंड मैं सब तो यंगेस्ट सगा, आई वॉज हार्डली 15 ईयर्स ओल्ड समथिंग व्हेन आई गॉट इन, सो दैट्स हाउ इट स्टार्टेड फ्रॉम देयर, लेकिन पैसिवली भी उससे पहले भी थोड़ा एक्सपीरियंस मिल रहा था, उसके साथ भी मिल रहा था, स्ट्रगल तो शुरू तो ही सही, आई वॉज ऑल्सो अ लाइट मैन फॉर क्वाइट सम टाइम, मतलब लाइट थे ऑडियो माइक बूम माइक फट के खड़े हो जाओ, फिर कैमरा चक लो किसी का किसी की, असं अपने डायरेक्टर साहब की कुर्सियाँ साफ करते थी, वो सब भी स्ट्रगल सी करदे करदे फिर देन वी गॉट इनटू इट इन मेन स्ट्रीम, स्टार्टेड ऑफ एज अ फोटोग्राफर देन बिकेम अ फिल्म मेकर देन आई शॉट वन ऑफ माय वेरी ओन वेब सीरीज का ट्रेलर दैट्स आल्सो वेरी रिलीजिंग वेरी सून, सो दैट्स हाउ इट्स बीन। कांग्रेचुलेशंस टू यू ब्रो, थैंक यू सो मच, कांग्रेचुलेशंस। मेरा ये होया कि अच्छा चलो हुन ये करदा हूं दैट मेनू एक चीज याद आ रही है, मेरा पहला दिन दुबई यूनिवर्सिटी विच इन्होंने मैनू किचन च बुलाया, सारा कुछ दिखा रहे थे पहले, इन्होंने हफ्ता 10 दिन सानू दिखाया किस तरह की करना है, मैनू प्याज देता कटन वास्ते आई थिंक सारियां दी जर्नी ना उदा ही स्टार्ट होती है। अच्छा इन्होंने की किया, इन्होंने ना अपना एक बोरी प्याज दी मेरे सामने रख दी, कहिंदा सारा सिर छिलना है, सिर छिलो और कुछ नहीं, एक घंटे के बाद मेरे थ्रू निकल गए, मैं क्या मैं हूँ कर नहीं सकता, कहिंदा कोई ना जिन्ना हो गया हो गया, 15 मिनट के बाद उन्हें बुलाया कहिंदा इन्हू तो दो देते सारे कट्टो। अच्छा क्योंकि मेन चीज है ना कि बहुत सारे तरीके होने कटे, असि करे नॉर्मल कट दे जिस तरह भी है, वो आया उन्हें छुरी लिती, उन्हें प्याज लिता, उन्हें क्या देखते हो किस तरह कट रहे हो, मैनू देखते देखते कटता पे, मैं क्या मैं इन्ना सेक्सी भी नहीं है जरा मैंने चलो ये सारा कुछ हो गया, फिर मैनू है ना अपना मैं साड़ी ट्रेनिंग होंगी है, तो असी गए थे अपना बुलजर अरब ट्रेनिंग वास्ते, ते पापा दी है ना कोई बिजनेस मीट उत्थे चल रही सी, ते मैनू नहीं पता कि इन्हां दी कोई बिजनेस मीट आई है, मैं अंदर किचन विच हुण बंदा जब खांदा तो उन्हूं टेस्ट दा पता चल जांदा। द प्राउड मूवमेंट वॉज दैट मीटिंग चलदी पई है, मीटिंग दे बाद जब इन्हां दा लंच दा शुरू होया, पापा ने हैड शेफ नूं बुलाया, शेफ खालिद नूं, कि मैनू एक गल दसो कि यह दाल किन्ने बनाई है, तो कहिंदे इंटर्नस आए हुए ने उन्होंने बनाई है, कहिंदा उन्हूं बुलाओ, वो बेचारा डर गया, उनको पता नहीं की हो गया, वो अंदर आया, उन्हें क्या अपने कपड़े चेंज कर प्रॉपर हैट वगैरह सारा कुछ पहन के बाहर आ जा, गेस्ट बुला रहे हैं, ठीक है मैं गया, तो पहले तो मैंने कुछ नज़र ना आए क्योंकि मेन क्या होंगे ना सारे गोरे मोस्टली होंगे ने बिचो है ना, एक मैंने पगड़ी दिखी रेड कलर की, मैं क्या है पहन पता नहीं कौन सरदार पहन पिछे पै गया किस दी करारी अटकी है, बट द प्राउड मूवमेंट बॉस कि जिस तरह सारे बैठे ना, मैं क्या हाँ जी सर यू कॉल्ड मी माय नेम इज़ शेफ हारी, मैं उन्होंने देखे वो मैंने देखे 5 मिनट सारे देख रहे हैं ना, वो की रहे देख क्यों रहे ना एक दूसरे को कुर कुर के, तो अपना फिर होया कि असी दोनों एक दूसरे को देखते पे 5 मिनट सारे परेशान, कहते पता नहीं की हो गया, फिर पापा उठे, पापा ने गले मिलिया, पापा कहते ने ही इज़ माई सन, ही इज़ माई यंगर सन एंड ही मेड दस दाल मखनी, तो सब दे सामने पापा ने मैनू 1000 दिरहम दिता, क्या बात है, मतलब दैट वॉज
proud moment for me. A blessing in disguise. Blessing in disguise. And everyone was, मतलब main से कि वो पहली बारी हुआ है कि उन्होंने क्या कि नाल बैठ जा, साढ़े नाल खाना खा, सारे कह रहे थे, हुन head chef दे अगे ऐसी कर नहीं सकते कुछ, तो तुसी मिले नहीं कि वो भी साड़ी साढ़े नाल ही बैठ गया, खा ले तू ही, सारे खाने में खाने कट्ठा. And the second thing was that उसके बाद इस तरह होंदा सी कि जब भी मैं करे आंदा मेरी छुट्टी होंदी सी फ्राइडे नू, ते पापा फिर सबनू बुलांदा सी करे कि आ जाओ लेट्स हैव सम कार्ड पार्टीज एंड ड्रिंक, ते पापा मैनू ही कहंदे सी कि तू ही बना, जिस तरह मर्जी बना बट तू ही बना, क्योंकि कहंदे ने कि दैट वॉज द टाइम दे तुहानू पता चल जांदा कि टेस्ट बर्ड्स की है ना, किस तरह बनता पे. एंड डैड यूज टू हेल्प मी इन दोज थिंग्स, ते मोटिवेशन जड़ी हैगी ना पापा ने मैनू दित्ती है, पापा ने मैनू पुश किया है कि तू कर जो तू कर, वही सी. ਤੇ ਇੱਕ ਉਹ ਵੀ ਹੁੰਦਾ ਨਾ ਕਿ ਜਿਵੇਂ ਹਰ ਬੰਦੇ ਦੀ ਅਪਬ੍ਰਿੰਗਿੰਗ ਬੜੀ ਇਨਫਲੂਐਂਸ ਕਰਦੀ ਹੈ ਕਰੀਅਰ 'ਚ, ਤੇ ਤੁਹਾਡੀ ਅਪਬ੍ਰਿੰਗਿੰਗ ਨੇ ਕਦੀ ਇਨਫਲੂਐਂਸ ਕੀਤਾ ਤੁਹਾਨੂੰ ਤੁਹਾਡੇ ਕਰੀਅਰ 'ਚ, ਐਵਰ ਹੈਲਪ ਯੂ ਆਊਟ ਵਿਦ ਦ ਵੇ ਯੂ ਵਰ ਬ੍ਰੌਟ ਅਪ ਟੂ ਫਾਈਟ ਅ ਕੰਪੀਟੀਸ਼ਨ ਟੂ ਟੇਕ ਪ੍ਰੈਸ਼ਰ ਐਂਡ ਆਲ ਆਫ ਦੈਟ? ਹਾਂ ਉਹ ਹੁੰਦਾ ਸੀ, ਮਤਲਬ ਜਿਸ ਤਰ੍ਹਾਂ ਸਕੂਲ ਵਿੱਚ ਹੋ ਗਿਆ ਜਾਂ ਕੁਛ ਵੀ ਹੋ ਗਿਆ, ਮਤਲਬ ਮੇਰਾ ਇਹ ਸੀ ਕਿ ਮੈਂ ਇਸ ਤੋਂ ਪਛਦਾ ਸੀ ਸਭ ਤੋਂ, ਮੈਨੂੰ ਤਾਂ ਪੜ੍ਹਾਈ ਵੀ ਪਸੰਦ ਨਹੀਂ ਸੀ, ਮੈਂ ਤਾਂ 9th ਵਿੱਚ ਫੇਲ ਹੋਇਆ, 10th ਵਿੱਚ ਵੀ ਹੋਇਆ, 11th ਵਿੱਚ ਵੀ ਹੋਇਆ, ਮੇਰਾ ਪਿਓ ਕਹਿੰਦਾ ਕਿ ਕਰਨਾ ਕੀ ਹੈ, ਮੈਂ ਕਿਹਾ ਕੁੱਕੜ ਬਣਾਉਣਾ ਹੈ, ਕਹਿੰਦਾ ਬਣਾ ਸਾਡੇ ਵੈਸੇ ਬੰਦੇ ਪਏ ਨੇ. ਬਟ ਹਾਂ ਵਨ ਥਿੰਗ ਇਜ਼ ਦੇਅਰ ਦੈਟ ਕੰਪੀਟੀਸ਼ਨਸ ਕੀਤੇ, ਆਈ ਯੂਜ਼ ਟੂ ਡਾਂਸ ਐਂਡ ਆਈ ਯੂਜ਼ ਟੂ ਪਲੇ ਲਾਈਵ ਬੈਂਡਸ ਆਲਸੋ, ਜੋ ਮੈਂ ਹਲੇ ਵੀ ਪਲੇ ਕਰਦਾ ਆਪਣੇ ਸ਼ੌਂਕੀਆਂ ਵਾਸਤੇ. ਬਟ ਹਾਂ ਮਤਲਬ ਮੈਨੂੰ ਇਹ ਦੁੱਖ ਸੀ ਕਿ ਚਲੋ ਮੰਮੀ ਪਾਪਾ ਦਾ ਇਹ ਸੀ ਕਿ ਵੱਡਾ ਹੋ ਕੇ ਇੰਜੀਨੀਅਰ ਬਣੇ, ਡਾਕਟਰ ਬਣੇ, ਜਿਹੜਾ ਸਭ ਦਾ ਇੱਕ ਪੇਰੈਂਟਸ ਦਾ ਹੁੰਦਾ. ਬਟ ਮੈਂ ਇੱਕਦਮ, ਕਿਉਂਕਿ ਮੇਨ ਕੀ ਹੈ ਨਾ ਕਿ ਹੁਣ ਜੋ ਵੀ ਤੁਸੀਂ ਪ੍ਰੋਫੈਸ਼ਨ ਚੱਕਦੇ ਹੋ ਤੁਹਾਡੇ ਫੈਮਲੀ ਤੁਹਾਨੂੰ ਸਪੋਰਟ ਕਰਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਕਿ ਹੁਣ ਵੈਲਿਊ ਕੀ ਹੈ. ਠੀਕ ਹੈ ਨਾ, ਹੁਣ ਅਗਰ ਮੈਂ ਜਾ ਕੇ ਕੱਲ੍ਹ ਕਹਿ ਦਾਂ ਆਪਣੇ ਭਾਜੀ ਨੂੰ ਕਿ ਮੈਂ ਡਾਂਸਰ ਬਣਨਾ, ਉਹਨਾਂ ਨੇ ਮੈਨੂੰ ਸਪੋਰਟ ਕਰਨਾ ਅੱਗੇ, ਕਿਉਂਕਿ ਹਰ ਇੱਕ ਚੀਜ਼ ਵਿੱਚ ਹੁਣ ਹੈ ਨਾ ਪੈਸਾ ਹੈਗਾ. ਪਹਿਲੇ ਟਾਈਮ 'ਤੇ ਇਹ ਹੁੰਦਾ ਸੀ ਨਾ ਕਿ ਅਗਰ ਤੁਸੀਂ ਡਾਕਟਰ ਇੰਜੀਨੀਅਰ ਬਣੋਗੇ, ਤੁਸੀਂ ਕੁਛ ਜ਼ਿੰਦਗੀ 'ਚ ਬਣ ਜਾਓਗੇ, ਅਤੇ ਤਦ ਆਪਣਾ ਕੋਈ ਕਹਿੰਦਾ ਸੀ ਨਾ ਕਿ ਕੀ ਬਣਨਾ, ਮੈਂ ਕਹਿੰਦਾ ਮੈਂ ਸ਼ੈਫ ਬਣਨਾ ਜਾਂ ਮੈਂ ਡਾਂਸਰ ਬਣਨਾ ਜਾਂ ਸਿੰਗਰ ਬਣਨਾ, ਤਦ ਬਹੁਤ ਗਾਲੀਆਂ ਸੁਣਨ ਨੂੰ ਮਿਲਣੀ ਸੀ. ਬਟ ਅੱਜ ਕੱਲ੍ਹ ਬੜਾ ਬਹੁਤ ਕੁਛ ਹੋ ਗਿਆ. ਉਸ ਟਾਈਮ 'ਤੇ ਹਾਂ ਅਪਸ ਐਂਡ ਡਾਊਨਸ ਹੁੰਦੇ ਨੇ, ਹਲੇ ਵੀ ਹੁੰਦੇ, ਮੈਂ ਇਹ ਨਹੀਂ ਕਹਿੰਦਾ, ਬਟ ਹਲੇ ਬਹੁਤ ਘੱਟ ਹੋ ਗਏ ਨੇ, ਕਿਉਂਕਿ ਹਲੇ ਹੈ ਨਾ ਕਿ ਬੱਚਾ ਜਦ 10 ਸਾਲ ਦਾ ਵੀ ਹੋ ਜਾਂਦਾ ਨਾ, ਉਹ ਸਿੱਧਾ ਕਹਿੰਦਾ ਮੈਂ ਇਹੀ ਕਰਨਾ, ਅਤੇ ਫੈਮਲੀ ਨੂੰ ਸਪੋਰਟ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਉਹ ਸ਼ਿਫਟ ਨਹੀਂ ਕਰ ਸਕਦੇ ਉਹਨੂੰ. ਅੱਜ ਕੱਲ੍ਹ ਦੀ ਅਪਬ੍ਰਿੰਗਿੰਗ ਦੀ ਜਿਹੜੀ ਹੈਗੀ ਹੈ ਨਾ, ਉਹ ਹੋ ਚੁੱਕੀ ਹੈ. ਹਾਂ ਅਤੇ ਉਹੀ ਹੈ ਬਸ. ਬਟ ਹਾਂ ਇਹ ਸੀ ਕਿ ਇੱਕ ਵਾਰੀ ਪਾਪਾ ਨੇ ਕਿਹਾ ਸੀ ਮੈਨੂੰ, ਜਦ ਮੈਂ ਕਿਹਾ ਸੀ ਮੈਂ ਸ਼ੈਫ ਬਣਨਾ, ਪਾਪਾ ਕਹਿੰਦੇ ਇਹ ਤਾਂ ਤੂੰ ਚੱਲ ਆਪਣੇ ਸ਼ੌਂਕੀਆ ਤੌਰ ਵਾਸਤੇ ਕਰ ਲੈ, ਬਟ ਡੂ ਸਮਥਿੰਗ ਐਲਸ, ਬੈਂਕਰ ਬਣ ਜਾਂ ਕੁਛ ਵੀ ਬਣ. ਮੈਂ ਕਿਹਾ ਇੱਥੇ ਪੜ੍ਹਾਈ ਨਹੀਂ ਜਾਂਦੀ, ਤੁਸੀਂ ਬੈਂਕਰ ਦੀ ਗੱਲ ਕਰਦੇ ਨਹੀਂ ਹੁੰਦਾ. ਅੱਛਾ ਇੱਕ ਹੋਰ ਚੀਜ਼ ਤੁਹਾਨੂੰ ਦੱਸਦਾ, ਸਭ ਤੋਂ ਬੈਸਟ ਪਾਰਟ, ਆਈ ਵਾਜ ਇਨ 11th, ਅਤੇ ਸਾਡਾ ਇਗਜ਼ਾਮ ਖਤਮ ਹੋਇਆ ਸੀ ਤਦ, ਅਤੇ ਉਸਦੇ ਇਮੀਜੀਏਟਲੀ ਬਾਅਦ ਹੈ ਨਾ ਦਿਵਾਲੀ ਪਾਰਟੀ ਸੀ, ਅਤੇ ਐਕਚੁਲੀ ਮਾਈ ਬਰਥਡੇ ਐਂਡ ਦਿਵਾਲੀ ਵਾਜ਼ ਦਾ ਸੇਮ ਡੇ 6th November, ਅਤੇ ਆਪਣਾ ਪਾਪਾ ਨੇ ਕੀ ਕੀਤਾ, ਪਾਪਾ ਨੇ ਛੋਟੀ ਜਿਹੀ ਪਾਰਟੀ ਰੱਖੀ, ਠੀਕ ਹੈ ਨਾ, ਇੱਕ ਰਿਸੋਰਟ ਬੁੱਕ ਕਰਾਇਆ, ਉੱਥੇ ਪਾਰਟੀ ਰੱਖੀ, ਵਿਲਾ ਬੁੱਕ ਕਰਾਇਆ, ਅਤੇ ਸਾਰੇ ਆਪਣਾ ਨੱਚਦੇ ਪਏ ਨੇ, ਮਸਤੀ ਨੇ. ਦ ਬੈਸਟ ਪਾਰਟ ਵਾਸ ਕਿ ਮੇਰੇ ਸਕੂਲ ਦਾ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ, ਮੇਰਾ ਹੈੱਡ ਮਾਸਟਰ, ਮਾਈ ਮੋਮ ਐਂਡ ਰੈਸਟ ਆਫ ਮਾਈ ਟੀਚਰਸ, ਉਹ ਪੂਰਾ ਫੈਮਲੀ ਗਰੁੱਪ ਹੀ ਸੀ ਸਾਡਾ ਪੰਜਾਬੀਆਂ ਦਾ, ਸਾਰੇ ਆਪਣੇ ਇਕੱਠੇ ਪਹੁੰਚੇ ਹੋਏ. ਬੈਸਟ ਪਾਰਟ ਇਹ ਸੀ ਕਿ ਪਾਰਟੀ ਸ਼ੁਰੂ ਹੋਣ ਤੋਂ 3 ਘੰਟੇ ਪਹਿਲੇ ਪ੍ਰਿੰਸੀਪਲ ਦਾ ਫੋਨ ਆਇਆ ਪਾਪਾ ਨੂੰ ਕਿ ਆਪਣਾ ਅਸੀਂ ਪਹੁੰਚਾਂਗੇ ਟਾਈਮ 'ਤੇ. ਪਾਪਾ ਕਹਿੰਦਾ ਠੀਕ ਹੈ, ਪਾਪਾ ਕਹਿੰਦੇ ਤੁਹਾਡੀ ਆਵਾਜ਼ ਸੜੀ ਹੈ ਨਾ, ਖੜਕ ਰਹੀ ਹੈ, ਪ੍ਰੋਬਲਮ ਕੀ ਹੈ? ਕਹਿੰਦਾ ਹਰਮਨ ਦਾ ਰਿਜ਼ਲਟ ਆਇਆ. ਕਹਿੰਦਾ ਕੀ ਰਿਜ਼ਲਟ ਆਇਆ? ਕਹਿੰਦਾ 6 ਸਬਜੈਕਟਾਂ ਵਿੱਚੋਂ 5 'ਚ ਫੇਲ ਹੈ. 6 ਸਬਜੈਕਟਾਂ ਤੋਂ 5 ਫੇਲ ਹੈ? 5 ਫੇਲ ਹੈ, 5 ਸਬਜੈਕਟਾਂ 'ਚ ਫੇਲ ਹੋ ਗਿਆ. ਅਤੇ ਪਾਪਾ ਕਹਿੰਦੇ ਠੀਕ ਹੈ, ਹੋ ਗਿਆ ਹੋ ਗਿਆ, ਹੁਣ ਕੀ ਕਰ ਸਕਦੇ? ਕਹਿੰਦਾ ਅੱਜ ਕੁਛ ਨਾ ਕਹਿਣਾ, ਉਸਦਾ ਆਪਣਾ ਹੈ ਬਰਥਡੇ, ਦਿਵਾਲੀ ਵੀ ਹੈਗਾ, ਸੈਲੀਬ੍ਰੇਟ ਕਰਦੇ ਹਾਂ, ਕੱਲ੍ਹ ਉਹਨੂੰ ਦੱਸਾਂਗੇ, ਥਰਸਡੇ ਆਰਾਮ ਨਾਲ ਬੈਠਦੇ, ਤਿਉਹਾਰ ਹੈ. ਅਤੇ ਕਹਿੰਦਾ ਠੀਕ ਹੈ. ਮੰਮੀ ਨੂੰ ਪਤਾ ਚੱਲ ਗਈ ਗੱਲ, ਮੰਮੀ ਮੈਨੂੰ ਇੱਥੇ ਉੱਥੇ ਦੇਖੇ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਹੁਣ. ਚਲੋ ਜੋ ਵੀ ਸੀ ਪਾਪਾ ਨੇ ਉਹ ਕੰਟਰੋਲ ਕਰ ਦਿੱਤਾ. ਦ ਬੈਸਟ ਪਾਰਟ, ਸਟੇਜ 'ਤੇ ਆਏ ਕੇਕ ਕਟਿੰਗ ਵਾਸਤੇ, ਤਦ ਸੁਖਬੀਰ ਵਾਸ ਪਰਫੋਰਮਿੰਗ ਦੈਟ ਟਾਈਮ, ਅਤੇ ਸਟੇਜ 'ਤੇ ਆਏ, ਸ਼ੈਂਪੇਨ ਦੇ ਬੋਟਲ, ਕੇਕ ਵੇਕ ਸਾਰਾ ਕੁਛ ਪਿਆ ਹੋਇਆ. ਪਾਪਾ ਨੇ ਕਿਹਾ ਆਪਣਾ ਚੱਕ ਲਿਆ ਮਾਈਕ, ਫਸਟ ਆਫ ਆਲ ਕੰਗਰੈਚੁਲੇਸ਼ਨ, ਫਸਟ ਆਫ ਆਲ ਆਪਣਾ ਹੈਪੀ ਦੀਵਾਲੀ ਟੂ ਐਵਰੀ ਵਨ. ਚਲੋ ਜੀ ਹੋ ਗਿਆ, ਟੁਡੇ ਆਮ ਵੈਰੀ ਹੈਪੀ ਕਿ ਅੱਜ ਦੋ ਦੋ ਇਕੱਠੇ ਤਿਉਹਾਰ ਆਏ ਨੇ, ਇੱਕ ਮੇਰੇ ਪੁੱਤਰ ਦਾ ਬਰਥਡੇ ਵੀ ਹੈ, ਤਾਂ ਨਾਲ ਇਹ ਵੀ ਹੈ. ਅਤੇ ਆਪਣਾ, ਅਤੇ ਇੱਕ ਹੋਰ ਗੁੱਡ ਨਿਊਜ਼ ਮੈਂ ਸੁਣਾਉਣਾ ਚਾਹੁੰਦਾ, ਮੈਂ 5ਵੀਂ ਦੇ ਉੱਤੇ ਮੈਂ ਨਹੀਂ ਪੜ੍ਹਿਆ, ਅਤੇ ਮੇਰਾ ਮੁੰਡਾ 11ਵੀਂ ਵਿੱਚ ਪਹੁੰਚ ਗਿਆ, ਬਟ ਸਭ ਤੋਂ ਅੱਛੀ ਵਧੀਆ ਗੱਲ ਹੈਗੀ ਹੈ ਕਿ ਉਹ ਫੇਲ ਹੋ ਗਿਆ. ਕਹਿਤਾ ਪਿਓ ਨੇ, ਪਿੱਛੇ ਸਾਰੀ ਉਤਰ ਗਈ.
ਤੇ ਉਸੇ ਸਾਈਮਲਟੇਨੀਅਸਲੀ ਕੀ ਚੱਲ ਰਿਹਾ ਸੀ ਨਾ ਕਿ ਪਾਜੀ ਨੇ ਨਾ ਮੇਰੇ ਵੱਡੇ ਪਾਜੀ ਨੇ ਥੱਲੇ ਟਕੀਲਾ ਦੇ ਗਲਾਸੇ ਸ਼ਾਰਟਸ ਰੱਖੇ ਸੀ ਸਾਰੇ ਨਾ ਕਿ ਜਦ ਇਹ ਥੱਲੇ ਆਏਗਾ ਤੂੰ ਵਿਲ ਹੈਵ ਦੈਟ ਜਿਸ ਤਰ੍ਹਾਂ ਕਹਿ ਰਿਹਾ ਪਾਜੀ 25 ਗਲਾਸ ਪੀ ਗਏ ਕਹਿੰਦੇ ਇਹ ਕੀ ਹੋਇਆ Anxiety attack भी होता है उसे बाद best part my mom was also drunk my brother was drunk dad was drunk I was okay क्योंकि मेरी फटी पई सी तद ठीक अच्छा असी सारा कुछ हो गया पार्टी वार्टी गड्डी आ गई होटल के बाहर ठीक है ना उन्हें वो स्लाइडिंग डोर होता है ना अच्छा होया कि मम्मी और पाजी दोनों चलते पे ना लड़खड़ा के जो भी है कि गड्डी तक पहुँच जाए इन्होंने अगे स्लाइडिंग डोर देखा ही नहीं दिवाली नाइट मैं दिवाली गुजर हुए चार दिन हो गए हूं उठ ਉਹਦੇ ਨਾ ਸਵੇਰੇ ਉੱਠ ਕੇ ਹੈਂਗਓਵਰ ਤੋਂ ਬਾਅਦ ਉਹ ਰਜਿਸਟਰ ਵੀ ਨਹੀਂ ਹੁੰਦਾ ਕਿ ਹੋ ਕੀ ਰਿਹਾ ਹੋ ਕੀ ਰਿਹਾ ਸੱਚੀ ਤੇ ਫਿਰ ਉਸਦੇ ਬਾਅਦ ਹੋਇਆ ਕਿ ਦੁਬਈ ਸ਼ਾਪਿੰਗ ਫੈਸਟੀਵਲ ਦਾ ਟਾਈਮ ਆਉਂਦਾ ਨਾ ਉਸ ਪੀਰੀਅਡ 'ਤੇ ਅਤੇ ਪਾਪਾ ਦਾ ਫੋਨ ਆਇਆ ਕਿ ਕਿੱਥੇ ਹੋ ਅਤੇ ਮੈਂ ਕਿਹਾ ਅਸੀਂ ਇੱਥੇ ਹੀ ਹਾਂ ਕਹਿੰਦੇ ਤਿਆਰ ਹੋ ਕੇ ਆਇਆ ਨਾ ਇੱਕ ਲੋਕੇਸ਼ਨ ਭੇਜ ਰਿਹਾ ਉੱਥੇ ਆ ਜਾਓ ਮੈਂ ਕਿਹਾ ਠੀਕ ਹੈ ਆ ਜਾਂਦੇ ਅੱਛਾ ਗਏ ਅਤੇ ਆਪਣਾ ਉੱਥੇ ਹੈ ਨਾ ਬੈਲੇ ਡਾਂਸਿੰਗ ਨਾਈਟ ਚੱਲ ਰਹੀ ਸੀ ਜਿਹਨੂੰ ਅਸੀਂ ਬੱਚਿਆਂ ਨੂੰ ਇੰਜੋਏ ਕਰਨ ਦੋ ਪਾਪਾ ਹੈ ਨਾ ਸਾਨੂੰ ਕ੍ਰੈਡਿਟ ਕਾਰਡ ਦੇ ਕੇ ਚਲੇ ਗਏ ਕਿ ਅੱਗੇ ਤੁਸੀਂ ਪੀਣਾ ਖਾਣਾ ਜੋ ਵੀ ਹੈਗਾ ਕਰ ਲੈਣਾ ਇਹ ਕਾਰਡ ਤੋਂ ਕਰਾ ਲੈਣਾ ਅਤੇ ਆਪਣਾ ਡਰਾਈਵਰ ਵਗੈਰਾ ਸਾਰੇ ਹੈ ਨਾ ਬਾਹਰ ਖੜ੍ਹੇ ਨਾ ਗੱਡੀ ਹੈਗੀ ਹੈ ਟੈਨਸ਼ਨ ਨਾ ਲਓ ਠੀਕ ਹੈ ਜੀ ਅੱਛਾ ਅਸੀਂ ਉੱਥੇ ਹੈ ਨਾ ਕੈਸ਼ ਨਹੀਂ ਦਿੰਦੇ ਉੱਥੇ ਮਾਲਾ ਦਿੰਦੇ ਨੇ ਮੇਰੇ ਭਾਜੀ ਨੂੰ ਪੈ ਗਿਆ ਬੁਖਾਰ ਆਪਣਾ ਪਤਾ ਪਸੂੜੀ ਗਰਾਰੀ ਅਟਕ ਗਈ ਮੈਂ ਮਾਲਾ ਪਿਰਾਣੀ ਮੈਂ ਕਿਹਾ ਠੀਕ ਹੈ ਇੱਕ ਮਾਲਾ ਆਈ ਦੋ ਮਾਲਾ ਆਈ ਤਿੰਨ ਮਾਲਾ ਅੱਛਾ ਸਾਨੂੰ ਪਤਾ ਨਹੀਂ ਮਾਲੇ ਦਾ ਰੇਟ ਕੀ ਹੈ ਦਾਰੂ ਸ਼ਾਰੂ ਮਾਲਾ ਖਾਣਾ ਪੀਣਾ ਜੋ ਸਾਡਾ ਕੁਛ ਕਰਕੇ ਜਦ ਕਾਰਡ ਸਵੈਪ ਕਰਾਇਆ ਅਸੀਂ ਸਾਈਨ ਕਰਕੇ ਦਿੱਤਾ ਸੀ ਖਤਮ ਸੀ ਅਗਲੇ ਦਿਨ ਪਾਪਾ ਨੇ ਮੈਸੇਜ ਪੜ੍ਹ ਲਿੱਤਾ ਵਿਦ ਡਿਟੇਲ ਵੀ ਲਿੰਕ ਕਿ ਇਹ ਹੋਇਆ ਕਿ ਕਿਸ ਤਰ੍ਹਾਂ ਸੋਚੋ ਕਿੰਨੇ ਦਾ ਬਿੱਲ ਹੋਏਗਾ 22,000 ਦਿਰਮ ਦੋ 22,000 ਦਿਰਮ ਦਿਰਮ ਭਾਈ ਸਾਹਿਬ ਮਤਲਬ ਦੋਸਤ ਡੇਜ਼ ਯਾਰ ਮੈਨੂੰ ਹੈ ਨਾ ਉਹ ਬੜੇ ਦਿਨ ਯਾਦ ਆਉਂਦੇ ਵੱਡਿਆਂ ਦਾ ਕਰੇ ਹੋਣਾ ਨਾ ਬਹੁਤ ਆਪਣਾ ਇੱਕ ਕੰਫਰਟ ਜ਼ੋਨ ਬਣ ਜਾਂਦਾ ਤੇ ਉਦਾਂ ਵੀ ਲੱਗਦਾ ਨਾ ਦੈਟ ਵੀ ਹੈਵ ਅਪਰ ਹੈਂਡ ਅੱਜ ਤੋਂ ਕਰੀਬ ਆਪਣਾ 7-8 ਮਹੀਨੇ ਪਹਿਲੇ ਮੈਂ ਬੀਰ ਗਿਆ ਸੀ ਮੈਂ ਕਿਹਾ ਚਲੋ ਚੰਡੀਗੜ੍ਹ ਤੋਂ ਨਿਕਲੇ ਬੀਰ ਕਰਦੇ ਹੋਏ ਕਿਉਂਕਿ ਮੈਂ ਪਾਲਮਪੁਰ ਜਾਣਾ ਸੀ ਕਿਸੇ ਨੂੰ ਮਿਲਣ ਮੈਂ ਕਿਹਾ ਚਲੋ ਬੀਰ ਨਾ ਲੈ ਗਿਆ ਅਤੇ ਉੱਥੇ ਹੈ ਨਾ ਆਪਣਾ ਇੱਕ ਜਗ੍ਹਾ ਹੈਗੀ ਹੈ ਜਿੱਥੇ ਮੈਂ ਗਿਆ ਸੀ ਆਈ ਵਿਲ ਨੋਟ ਟੇਕ ਦਾ ਨੇਮ ਆਫ ਦੈਟ ਪਲੇਸ ਓਫੀਸ਼ੀਅਲੀ ਉੱਥੇ ਆਪਣਾ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਹੈ ਨਾ ਉਹ ਖਾਣਾ ਮਟਨ ਖਾਣਾ ਅਤੇ ਕਹਿੰਦੇ ਠੀਕ ਹੈ ਸਰ ਮੈਂ ਕਿਹਾ ਮਟਨ ਅਤੇ ਰੋਟੀਆਂ ਲਿਆਓ ਇਹਨੇ ਦੱਸਿਆ ਨਹੀਂ ਕਿਹੜਾ ਮਟਨ ਹੈ ਓਕੇ ਅੱਛਾ ਮੇਰੀ ਗਲਤੀ ਸੀ ਕਿ ਮੈਂ ਮੈਨਿਊ ਪੜ੍ਹ ਲਿਆ ਤਾਂ ਮੈਂ ਨਹੀਂ ਦੇਖਿਆ ਵੈਜ ਹੈ ਕਿ ਨੋਨ ਵੈਜ ਹੈ ਵੈਜ ਸੋਇਆ ਮਟਨ ਸੀ ਚੰਡਾ ਨਹੀਂ ਲਾਈਆਂ ਉਹਨਾਂ ਨੂੰ ਮੈਂ ਉਸੇ ਵਕਤ ਹੀ ਉੱਠ ਗਿਆ ਉੱਥੋਂ ਮੈਂ ਕਿਹਾ ਸਰ ਬਹੁਤ ਅੱਛਾ ਖਾਣਾ ਸੀ ਮੈਂ ਕਿਸੇ ਨੂੰ ਦੇ ਦੇਵਾਂ ਖਿਲਾ ਦੇਣਾ ਮਤਲਬ ਸੋਇਆ ਚਾਪ ਖਾਤੀ ਹਾਂ ਕਿਉਂਕਿ ਅੱਜ ਕੱਲ੍ਹ ਨਾ ਇੱਕ ਹੋਰ ਚੀਜ਼ ਸ਼ੁਰੂ ਹੋਈ ਹੈ ਜਿਸ ਤਰ੍ਹਾਂ ਹੁਣ ਪਹਿਲੇ ਆਪਣੇ ਸੋਇਆ ਪਹਿਲੇ ਲੋਕਾਂ ਨੂੰ ਇੰਨਾ ਪਤਾ ਨਹੀਂ ਸੀ ਚਾਂਪ ਦੇ ਬਾਰੇ ਹੁਣ ਚਾਂਪਾਂ ਆਪਣਾ ਹੋ ਚੁੱਕੀ ਨੇ ਇੱਕ ਹੈ ਨਾ ਆਪਣਾ ਇੱਕ ਹੈ ਨਾ ਆਪਣਾ ਉਹ ਫਿਸ਼ ਟਾਈਪ ਕੋਈ ਚਾਂਪ ਚੱਲੀ ਹੈ ਉਹ ਭਾਜੀ ਮੈਨੂੰ ਸਮਝ ਨਹੀਂ ਆਉਂਦਾ ਯਾਰ ਕੀ ਉਹ ਕਹਿੰਦਾ ਨਾ ਵੀਗਨ ਲੋਕਾਂ ਦਾ ਮੀਟ ਆ ਪਤਾ ਨਹੀਂ ਕਿਹੜਾ ਮੀਟ ਹੈ ਭਾਜੀ ਇਸ ਤਰ੍ਹਾਂ ਦਾ ਆਪਣਾ ਪੇਠਾ ਖਾ ਲਓ ਜਾਂ ਤੋਰੀ ਖਾ ਲਓ ਉਹ ਵੀ ਤਾਂ ਇਹੀ ਹੈ ਉਹ ਨਹੀਂ ਹੈ ਅੱਛਾ ਮੈਨੂੰ ਇੱਕ ਗੱਲ ਦੱਸੋ ਤੁਹਾਨੂੰ ਕੀ ਪਸੰਦ ਹੈ ਖਾਣ ਵਿੱਚ ਯਾਰ ਮੈਨੂੰ ਨਾ ਮੇਰਾ ਸਭ ਤੋਂ ਫੇਵਰੇਟ ਇੱਕ ਡਿਸ਼ ਹੈਗੀ ਬਟ ਉਹ ਸ਼ੈਫ ਇੰਡਸਟਰੀ ਵਿੱਚ ਕਾਫੀ ਕੰਟਰੋਵਰਸ਼ਲ ਨੇ ਉਹ ਹੈਗੀ ਬਟਰ ਚਿਕਨ ਤੇ ਗਾਰਲਿਕ ਨਾਨ ਅੱਛਾ ਮੋਏ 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 ਤੇ ਤੁਹਾਨੂੰ ਕੀ ਖਾਣਾ ਪਸੰਦ ਨਹੀਂ ਹੈ ਕੀ ਖਾਣਾ ਪਸੰਦ ਨਹੀਂ ਹੈ ਆਈ ਥਿੰਕ ਯਾਰ ਤੋਰੀ ਤੇ ਆਲੂ ਗੋਭੀ ਆਲੂ ਗੋਭੀ ਵੀ ਨਹੀਂ ਪਸੰਦ ਆਲੂ ਮਟਰ ਪਨੀਰ ਮਟਰ ਬਿਲਕੁਲ ਹਾਂ ਨੋਨ ਵੈਜ ਆਈ ਲਵ ਮਟਨ ਆਈ ਲਵ ਚਿਕਨ ਮੈਨੂੰ ਫਿਸ਼ ਬਹੁਤ ਵਧੀਆ ਲੱਗਦੀ ਹੈ ਇੱਥੇ ਦਾ
ਮਤਲਬ ਫਿਸ਼ ਦਾ ਵੀ ਸਿਆਪਾ ਪਿਆ ਮੈਂ ਇੱਥੇ ਮਾਰਕੀਟ ਜਾ ਕੇ ਮੈਂ ਇੱਕ ਬੰਦੇ ਨੂੰ ਪੁੱਛਿਆ ਕਿ ਮੈਨੂੰ ਨਾ ਕਿਰਾਏ ਤੇ ਫਿਸ਼ਿੰਗ ਰੋਡ ਚਾਹੀਦੀ ਹੈ ਅੱਛਾ ਮੈਂ ਉਹਦੇ ਤੋਂ ਫਿਸ਼ਿੰਗ ਰੋਡ ਲਈ ਇੱਕ ਦਿਨ ਦਾ ਕਿਰਾਇਆ ਦਿੱਤਾ ਮੈਂ ਯਾਰ ਮੈਂ ਜਦ ਉਹਦਾ ਹੁੱਕ ਪਾਇਆ ਨਾ ਕਦੀ ਜੁੱਤਾ ਆ ਰਿਹਾ ਕਦੀ ਚੱਪਲ ਆ ਰਹੀ ਹੈ ਕਦੀ ਥੈਲੀ ਆ ਰਹੀ ਹੈ ਕਦੀ ਕਿਸੇ ਦਾ ਬੈਗ ਆ ਰਿਹਾ ਮੈਂ ਕਿਹਾ ਬੰਦਾ ਨਾ ਆ ਜਾਵੇ ਕੋਈ ਮੱਛੀ ਤਾਂ ਹੈ ਹੀ ਨਹੀਂ ਤੇ ਤੁਹਾਡਾ ਕੋਈ ਵਰਸਟ ਐਕਸਪੀਰੀਅੰਸ ਫੂਡ ਵਿੱਚ ਕਿੱਥੇ ਵੀ worst experience we went to this place I can't take the name but we went to this place in and utthe appa ja ke order kita paneer butter masala butter chicken butter naan and chicken tikka one of the worst things I've ever had in in this genre the chicken tikka it was tasting like cornstarch पता नहीं क्यों वी आस्क द पीपल ओवर देयर एज वेल कहते हैं नहीं हम इसको पहले ना कॉर्नफ्लावर में इसको डुबोते हैं फिर इसको बेसन में डालते हैं फिर इसको फ्राई करते हैं फिर इसको रोस्ट करते हैं अच्छा मैं कहा यार ये क्या कॉन्सेप्ट है बटर चिकन में हमने बटर चिकन खाया तो बटर चिकन खाते हैं इतना लगेगा पर रेत खा लीजिए मैं कच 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 हो रहा है दंदा मैं कहा यार आ की है आप नोटिस नहीं किया रेस्टोरेंट से गुजराती उन्हें बटर चिकन से चीनी पाती खंड पाती बटर चिकन से इदा ना बिल्कुल रेत वर्गी फीलिंग आ रही थी जब बच्चे समुद्र जाके घूमते हैं ना तो गलती च मूंह तो तुम रेत पा लो उदा की फीलिंग ठीक है तो बटर नान पूरा सुक्का जहा मतलब तुम इदा टक टक कर सकते हो बटर नान यार वन ऑफ द वर्स्ट एक्सपीरियंसेस फिर उस तो बाद अपा गए इत्थे राजेंद्र दा ढाबा सब दा जंग अच्छा ओ बड़ा मजा आ गया सानू उत्थे मेरा एक फ्रेंड सीगा जेड़ा बॉम्बे तो आया सी ओनू पता ही नहीं सी ही कम्स फ्रॉम अ वेरी सोफिस्टिकेटेड बैकग्राउंड सो नो ऑफेंस टू साउथ बॉम्बे पीपल बट ही इज फ्रॉम कोलाबा अच्छा ओ गया उत्थे ते इंग्लिश बोलने लग पया भाया मुझे ना एक बटर चिकन चाहिए एंड आई नीड सम चिकन टिक्का स्टार्टर्स एपेटाइजर्स ऑन द साइड ਉਹਨੇ ਨਾ ਕੀ ਕੀਤਾ ਉਹਦਾ ਇੰਸਟੈਂਟ ਆਰਡਰ ਹੁੰਦਾ ਉਹਨੇ ਆਰਡਰ ਪਲੇਸ ਕੀਤਾ ਪੈ ਦਿੱਤੇ ਉਹਨੇ ਹੱਥ 'ਚ ਬਣਾ ਦਿੱਤਾ ਕਹਿੰਦੇ ਖਾਓ ਕਹਿੰਦੇ ਵੇਰਾ ਤਾਂ ਟੇਬਲ ਗਿਆ ਤੇਰਾ ਬਾਪ ਸੁੱਟ ਕੇ ਗਿਆ ਐਗਜੈਕਟਲੀ ਸਟ੍ਰੀਟ ਫੂਡ ਹੁੰਦਾ ਹੈ ਨਾ ਉਹ ਮੈਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਉਹ ਪਿਆਰ ਨਾਲ ਮਿਹਨਤ ਨਾਲ ਉਹਨਾਂ ਦੇ ਇੱਕ ਆਪਣੇ ਸਪਾਈਸਿਸ ਹੁੰਦੇ ਸਾਡਾ ਇੰਡਸਟਰੀ ਇਹ ਹੈਗਾ ਕਿ ਅਗਰ ਤੁਸੀਂ ਹੋਟਲ ਵਿੱਚ ਕੰਮ ਕਰ ਰਹੇ ਹੋ ਜਿਹੜਾ ਸਪਾਈਸ ਉਹਨਾਂ ਨੇ ਦੇਣਾ ਤੁਸੀਂ ਉਹੀ ਯੂਜ਼ ਕਰਨਾ ਤੁਸੀਂ ਆਪਣੇ ਹਿਸਾਬ ਨਾਲ ਕੋਈ ਹੋਰ ਸਪਾਈਸ ਕਰ ਨਹੀਂ ਸਕਦੇ ਕਿਉਂਕਿ ਇੱਕ ਉਹਨਾਂ ਦਾ ਇੱਕ ਔਥੈਂਟਿਕ ਟੇਸਟ ਹੁੰਦਾ ਜਿਹੜਾ ਮੇਨਟੇਨ ਚੱਲਦਾ ਉਹ ਮੈਨੂੰ ਬਹੁਤ ਵਧੀਆ ਚੀਜ਼ ਲੱਗਦੀ ਹੈ ਮੈਨੂੰ ਸਟ੍ਰੀਟ ਫੂਡ ਇਸ ਦੇ ਵਾਸਤੇ ਤਾਂ ਮੈਂ ਇੱਥੇ ਆਉਂਦਾ ਹੋਰ ਮੈਂ ਕਿਉਂ ਆਵਾਂਗਾ ਯਾਰ ਇੱਥੇ ਤੇ ਮੋਮੋਜ਼ ਦਾ ਨਾ ਮੁਕਾਬਲਾ ਹੀ ਨਹੀਂ ਹੈ ਨਹੀਂ ਬਿਲਕੁਲ ਨਹੀਂ ਹੈ ਕਿੱਥੇ ਵੀ ਨਹੀਂ ਹੈ ਕਿੱਥੇ ਵੀ ਨਹੀਂ ਹੈ ਇੱਥੇ ਇਹਨਾਂ ਦੇ ਮਟਨ ਮੋਮੋਜ਼ ਤੇ ਚਿਕਨ ਮੋਮੋਜ਼ ਐਂਡ ਸਪੈਨਿਸ਼ ਕੌਰਨ ਮੋਮੋਜ਼ ਇਟਸ ਵੈਰੀ ਗੁੱਡ ਇੱਥੇ ਦਾ ਥੁੱਕਾ ਵੀ ਅੱਛਾ ਹੈ ਬਿਰਿਆਨੀ ਅੱਛੀ ਹੈ ਅਸੀਂ ਖਾਧੀ ਹੈ ਦੋ ਦਿਨਾਂ ਤੋਂ ਬਿਰਿਆਨੀ ਮਤਲਬ ਬਹੁਤ ਅੱਛਾ ਯਾਰ ਮਤਲਬ ਇਹ ਦੇਖ ਲਓ ਕਿ ਪੈਸੇ ਦੇਣ ਦਾ ਸਵਾਦ ਤਦ ਹੀ ਆਉਂਦਾ ਜਦ ਖਾਣਾ ਸਵਾਦ ਹੋਏ ਅੱਜ ਉਹਨੂੰ ਪੁੱਛ ਲਾਂਗੇ ਅਸੀਂ ਜੇ ਕੋਈ ਮਟਨ ਹੈਗਾ ਮੈਂ ਪੁੱਛਿਆ ਸੀ ਕਹਿੰਦੇ ਨਹੀਂ ਉਹ ਕਹਿੰਦਾ ਹੈ ਨਹੀਂ ਕਹਿੰਦਾ ਆਪਣਾ ਮੇਰੇ ਕੋਲ ਬਹੁਤ ਲਿਮਿਟਡ ਆਇਆ ਸੀ ਉਹ ਦੋ ਤਿੰਨ ਦਿਨ ਦੀ ਸਟ੍ਰਾਈਕ ਸੀ ਨਾ ਕਹਿੰਦਾ ਪਿੱਛੋਂ ਆਇਆ ਨਹੀਂ ਸਮਾਨ ਅਤੇ ਚਿਕਨ ਹੀ ਮਿਲੇਗਾ ਫਿਰ ਮੈਨੇ ਘਰ ਰਹਿਣ ਦਿਓ ਫਿਰ ਮੈਂ ਕਿੱਥੋਂ ਹੋਰ ਔਡਰ ਕਰ ਲਾਂਗੇ ਅਸੀਂ ਕੋਈ ਨਾ ਬਟ ਯੈਸ ਇਟ ਵਾਸ ਫਨ ਐਕਚੁਲੀ ਟੁਡੇ ਇਟ ਵਾਸ ਅਮੇਜ਼ਿੰਗ ਐਂਡ ਥੈਂਕ ਯੂ ਸੋ ਮਚ ਯਾਰ ਥੈਂਕ ਯੂ ਬਾਈ ਥੈਂਕ ਦੀਸ ਪੀਪਲ ਹੂ ਹੈਵ ਗਿਵਨ ਅਸ ਅ ਸਪੇਸ ਟੂ ਸੈਟ ਐਂਡ ਹੈਵ ਅ ਗੁੱਡ conversation all thanks to hostel McLeodganj exactly guys whenever you want to come at this place it's very good the vibe and the people out here the staff the food everything is very good so cheers and have a wonderful day ahead thank you cheers bhai thank you so much apan bade chetti milte hain fir bilkul bilkul cheers